अल्लाह के पाक रसूल सल्लल्लाहु अलैहि वसल्लम ने नमाज पढ़ाई, नमाज का सलाम फेरिया, तां जे एक देहात दा आया होया बंदा उदे बाकी बाजुआं नालों हाथ ज्यादा लंबे चौड़े सन, इस वक्त उन्हें कहते सन ये ज़ुल यदैन दो हथा वाला है, हालांकि हाथ तो सारे दे होंगे पर उदे हाथ ज्यादा लंबे हैं, इस वक्त उन्हें ज़ुल यदैन और जद गया बंदा देहात चो आया होया, इस शौक तू जे तेरा अपना कारोबार भी करा ते मुहम्मद पाक के पिछले नमाज भी पढ़ लवा, पिछली सब दे अंदर से जिहड़े वेले अल्लाह दे रसूल ने सलाम फेरिया उठ के खड़ा हो गया ते कहन लगा या रसूल नबी करीम फरमाया की गल है, अखे नमाज थोड़ी पढ़न का हुक्म आ गया है या तुसी भूल गए हो, नबी करीम फरमाया कुल्लू साले कलम यकुन लैसा साले का कुल्लू, ना ते नियां मैं भूल गया ते ना नमाज थोड़ी पढ़ी पूरियां चार रकातां पढ़िया ने, अल्लाह के पाक रसूल नुवाल कर लगा कद का नफा तो वाले का या रसूल अल्लाह, हजरत जी मैं गुस्ताखी जे ना होवे ते मैं गल सच्ची कर रहा, दो विचों एक जरूर है, या नमाज चाहदियां दो रकातां पढ़न का हुक्म आ गया या तुसी आप भूल गए हो, सहाबी भी समझते होंदे के कमजोरियां विच मुहम्मद का भी हिस्सा है, सिर्फ असी कमजोर नहीं, अल्लाह दे पाक पैगंबर फरमांदे ना को सल्लल्लाहु अलैहि वसल्लम, अल्लाह दे पाक पैगंबर फरमांदे ने यार कुछ भी नहीं ना मैं भुल्ला ते ना नमाज थोड़ी हुई, जदों ये आख्या ओ तू उठ के खड़ा हो के आखे कद कान बाद साले का या रसूल अल्लाह, दो विचों एक ना एक ते जरूर, जदों ये गल कीती है नबी करीम सल्लल्लाहु अलैहि वसल्लम ने फरमाया अफिल कौम अबू बकर किथे गई मेरी सज्जी ते खब्बी अख, अबू बकर सिद्दीक उमर फारूक वफिल कौम अबू बकर व उमर हा बा अयुकल्लमा, डर गए दोवे के असी गल नहीं करते नबी करीम दे नाल, साहबा किराम दे नेड़े नेड़े रहंदे सन नबी करीम दे, ओ लगदे चारे गल ओ इंतजार करते सन पे कोई देहात च कोई जट आवे मुसलमान, ते जट होंदे नबे झझक जने उन्हां दे जरिए मसला पुछवांदे सन भाई, वह भी जरा कहक के बोलते हैं, उन्होंने अदब का इतना पता नहीं होता, साहबी नेड़े दे रहन वालों चूंकि मद्देनजर अदब होता सी, इस वास्ते बाद जट आके कह जान ओ बाबे कौन नबी वो तुहाडे विच कहो नबी ऐज करके बोलते हैं, अगू नबी पाक की आदत मुबारक सी वो भी उंजे तरह उच्चा बोलते सन ताकि वह डर न जा, उंजे तरह एक दफा कहा जाकर लगा हम मेरे को रजुल नबी है, कौन है दुए साबिया के हाजा रजुल अबिया तो मुत्तक है, और जरा सारे तो ज्यादा चिट्टे दुध तो ज्यादा फकदा पे वो नबी, अल्लाह के पाक पैगंबर नाल वो जट किस्म के लोग जरा छड़ छड़ के गल कर सकते सर, उठ के खड़ा हो गया ते कहंदा या तुसी भूल गए हो या नमाज थोड़ी हो गई, अल्लाह दे पाक पैगंबर फरमाया यार अबू बकर ते उमर, हजरत अबू बकर ते उमर दोनों रज़ी अल्लाह तआला अन्हुमा गोड़ियां ते बाहर उठ के खड़े हो के कह लगे या रसूल अल्लाह से गुलाम मौजूद, नबी करीम फरमाया ए दसो ए ज़ुल्यदैन की पिया खदा है, उन्हें आख्या जी बेचारा आखदा ते सच पे सलाम ते तुसी दो रकातां ते फेरे है, नबी करीम फरमाया अच्छा दो रकातां ते, हुण मसला सी कि गल्लां विच हो गईआं ते पढ़नियां सन चार रकातां, अल्लाह पाक दे पाक पैगंबर नूं अल्लाह करीम ने होर रहमत दा शराता बनाया ते फरमाया विच जिहड़ियां गल्लां हो गईआं ओह मैं माफ कीतियां, ते इथों अगू नाल दो रकातां नाल ला छड्डो चार पूरियां हो जाणगीआं, मतलब क्या है कमजोरिया कोई बंदा उच्चा नहीं हो सकता, जेड़ा कमजोरा कोलू मंगे जेड़ा कमजोरा कोलू मंगे कमजोरा की छोरो पुकार करे जेड़ा कमजोरा कोलू खुद पिने ते मंगे, अल्लाह पाक फरमाता है उसके नाल दा असली बेईमान दुश्मन कोई नहीं, जेड़ा अल्लाह दे पाक पाक पैगंबर दा हाल है ते ए भी पैगंबर करीम दा ओ शान है
ਜਿਹਦੇ ਪਿਸ਼ਾਬ ਦੇ ਕਤਰੇ ਨਾਲ ਵੀ ਦੁਨੀਆ ਦੇ ਭਲੀ ਮੁਕਾਬਲਾ ਨਹੀਂ ਕਰ ਸਕਦੇ। ਬੋਲੋ ਮੁਹੰਮਦ ਪਾਕ ਸੱਲੱਲਾ ਤਾਲਾ ਅਲੈਹਿ ਵਸੱਲਮ ਦੇ ਪਿਸ਼ਾਬ ਮੁਬਾਰਕ, ਮੈਂ ਕਹਿਣਾ ਪਿਸ਼ਾਬ ਮੁਬਾਰਕ ਦੇ ਇੱਕ ਕਤਰੇ ਦਾ ਮੁੱਲ ਵੀ ਦੁਨੀਆ ਦੇ ਭਲੀ ਤੇ ਉਲਮਾ ਤਕੀਰ ਨਹੀਂ ਹੋ ਸਕਦੇ। ਜਦੋਂ ਮੁਹੰਮਦ ਪਾਕ ਦੇ ਅੰਦਰ ਕਮਜ਼ੋਰੀਆਂ ਦੂਰ ਨਹੀਂ ਹੁੰਦੀਆਂ, ਜਿਹੜੇ ਮਰਿਆ ਨੂੰ ਜਾ ਕੇ ਮੰਗਦੇ ਨੇ ਤੇ ਪੀਰਾਂ ਬਲੀਆਂ ਫਕੀਰਾਂ ਕੋਲੋਂ ਠੂਕੇ ਤੇ ਡੋਲੇ ਤੇ ਪੱਲੇ ਜਾ ਕੇ ਕਰਾਂ ਦੇਣ, ਭਲਾ ਇਹ ਕਿਵੇਂ ਮੁਹੰਮਦ ਪਾਕ ਨਾਲ ਇਮਾਨਦਾਰ ਸਾਬਿਤ ਹੋ ਸਕਦੇ? ਅੱਲਾ ਪਾਕ ਨੇ ਸਾਡੇ ਫਰਮਾਇਆ ਜਦੋਂ ਪੈਗੰਬਰ ਦੁਨੀਆ ਦੇ ਸਾਹਮਣੇ ਕਮਜ਼ੋਰ ਹੋ ਜਾਂਦਾ ਹੈ, ਆਜਿਜ਼ ਹੋ ਜਾਂਦਾ ਹੈ, ਤਾਂ ਮੈਂ ਉਹਦੀ ਆਜਿਜ਼ੀ ਨੂੰ ਪਾਣੀ ਲਾ ਦੇ। ਮੱਕੇ ਵਾਲੇ ਲੋਕ ਆਏ, ਸੁਭਾਨ ਅੱਲਾਹ ਦੀ ਅਸਰ ਤਰਜਮਾ ਕਰ ਛੋੜੋ, ਹੈ ਤਮੀਜ਼ ਨੂੰ ਥੋੜ੍ਹੀ ਜਿਹੀ ਮੁਕਰੀ ਪਈ ਹੈ ਤੇ ਹੋਰ ਤਕਰੀਰ ਸ਼ੁਰੂ ਹੋਈ। ਤਵੱਜੋ ਹੈ, ਮੱਕੇ ਵਾਲੇ ਲੋਕ ਇਕੱਠੇ ਹੋ ਕੇ ਆ ਗਏ, ਕਹਿਣ ਲੱਗੇ ਜੀ ਤੁਸੀਂ ਨਬੀ ਹੋ? ਹਜ਼ਰਤ ਰਸੂਲ ਕਰੀਮ ਫਰਮਾਇਆ ਇੰਨੀ ਰਸੂਲੁਲਲਾਹ ਇਲੈਕੁਮ ਜਮੀਆ, ਮੈਂ ਸਾਰਿਆਂ ਦੀ ਤਰਫ ਰਸੂਲ ਬਣ ਕੇ ਆ। ਉਹ ਕਹਿਣ ਲੱਗੇ ਜੀ ਜੇ ਤੁਸੀਂ ਰਸੂਲ ਹੋ ਤੇ ਜਦ ਸਾਡੇ ਸਵਾਲ ਨੇ ਉਹ ਹੱਲ ਤੁਸੀਂ ਕਰ ਛੱਡੋ ਤੇ ਅਸੀਂ ਤੈਨੂੰ ਰਸੂਲ ਮੰਨ ਲੈਂਦੇ। ਕਿਹੜੇ? ਅਜੀ ਇੱਕ ਗੱਲ ਹੈ, ਪਹਿਲਾ ਸਵਾਲ ਇਹ ਹੈ ਕਿ ਤੁਸਾਂ ਇੱਥੇ ਬੈਠਿਆਂ ਬੈਠਿਆਂ ਮਾਰੋ ਚੁਟਕੀ ਤੇ ਇੱਥੇ ਹੀ ਚਸ਼ਮਾ ਮਿੱਠੇ ਪਾਣੀ ਦਾ ਖੂਹ ਦਾ ਜਾਰੀ ਹੋ ਜਾਵੇ। ਮੁਸ਼ਰਕ ਨੂੰ ਜਦੋਂ ਹੀ ਕੋਈ ਫਰਮਾਇਸ਼ ਹੋਏਗੀ ਖਾਣ ਪੀਣ ਦੀ, ਕਦੇ ਕੰਮ ਬੰਦੇ ਦੇ ਪੁੱਤਰਾਂ ਦੀ ਗੱਲ ਕਦੇ ਦੇ ਮੂੰਹ 'ਚ ਨਹੀਂ, ਜਿਹਦੇ ਰੱਸਾ ਕੱਟ ਕੇ ਕੋਈ ਛਿੱਕੇ ਦਿੰਦੇ ਸ਼ੇਰ ਕੱਟ ਪਾਸ। ਇਹ ਜੀ ਇੱਥੇ ਜੀ ਮਿੱਠੇ ਪਾਣੀ ਦਾ ਚਸ਼ਮਾ ਜਾਰੀ ਹੋ ਜਾਵੇ। ਅੱਛਾ ਜੀ ਇਹ ਨਹੀਂ ਲੈ ਬੜਾ ਸੋਨੇ ਦਾ ਬਣ ਜਾ, ਤੂੰ ਇਸ਼ਾਰਾ ਕਰ ਤੇ ਪੱਕਿਆ ਪਕਾਇਆ ਖਾਣਾ ਚੋ ਕੇ ਤੇਰੇ ਅੱਗੇ ਆ ਜਾ। ਕਿਉਂਕਿ ਸਾਡੇ ਬਜ਼ੁਰਗ ਕਿਵੇਂ ਕਹਿੰਦੇ ਸਨ, ਅਯੋ ਹਲ ਜਾ ਬਾ ਲੋਕੋ ਨੇ ਲਾ ਲਵਾ ਉਹ ਮਾਰਾ ਹੋ ਜਾ। ਕੀ ਬਣ ਜਾ? ਜੇਕਰ ਤੁਸੀਂ ਨਬੀ ਜੀ ਹੋ ਤੇ ਬੜੀ ਭੌਂ ਚੱਲ ਹੋ, ਤੁਸੀਂ ਇਸ਼ਾਰਾ ਕਰੋ ਤੇ ਸਾਰਾ ਕੁਝ ਹੋ ਜਾ, ਹੋਰ ਕੁਝ ਨਹੀਂ ਤੇ ਚਲੋ ਸਾਰੀਆਂ ਗੱਲਾਂ ਰਹਿ ਗਈਆਂ। ਆਓ ਤੁਸ ਕੇ ਤਾਂ ਲਈ ਨਾ ਕੇ ਸਫ਼ਰ ਮੇ ਨਾ ਸਮਾ, ਜਾਂ ਇਸ਼ਾਰਾ ਕਰਕੇ ਆਸਮਾਨ ਦਾ ਟੋਟਾ ਕੱਟਿਆ ਜਾਵੇ ਤੇ ਸਾਡੇ ਉੱਤੇ ਠਹਿ ਪਵੇ ਤੇ ਸਾਡਾ ਸਦੀਆ ਨਾਸ਼ ਹੋ ਜਾ। ਨਹੀਂ ਮੰਨਦੇ ਤਾਂ ਅੱਛਾ ਜੀ ਇਹ ਨਹੀਂ ਕਰ ਸਕਦਾ ਤੇ ਜੀ ਕਰ ਤਰਸਾ ਆਸਮਾਨ ਤੇ ਮਾਰ ਉਡਾਰੀ ਤੇ ਕਿਤੇ ਚੱਲ ਜਾ, ਬੋਲੋ ਉਸ਼ਮਾਨਾ ਤੇ ਚੱਲ। ਤੇ ਤੂੰ ਉਸ਼ਮਾਨਾ ਤੇ ਚੱਲ ਜਾ, ਕਿਤਾਬ ਵੀ ਕੋਈ ਨਹੀਂ ਮੰਨਣਾ। ਉਸ਼ਮਾਨਾ ਤੇ ਜਾ ਕੇ ਸਾਡੇ ਵਾਸਤੇ ਵੱਖਰੀ ਕਿਤਾਬ ਲਿਆ, ਜਿਹਦੇ ਵਿੱਚ ਲਿਖਿਆ ਹੋਇਆ ਹੋਵੇ ਹਜ਼ਰਤ ਸਾਹਿਬ ਨੂੰ ਇੱਥੋਂ ਸੱਜੋ ਨਾ ਚ ਗੁੱਡੂ ਟੂੰ ਟੂੰ ਦੀ ਆਵਾਜ਼ ਸ਼ੁਰੂ ਹੋ ਜਾਂਦੀ। ਜਿਹਨਾਂ ਦੇ ਨਾਂ ਦੀਆਂ ਗਿਆਰੀਆਂ ਕਰੀਏ ਤੁਹਾਨੂੰ ਪਤਾ ਲੱਗ ਜਾਂਦਾ, ਤੇਰਵੀਆਂ ਕਰੀਏ, ਜਸ਼ਨ ਮਨਾਈਏ, ਮਿਲਾਦ ਪੜ੍ਹੀਏ, ਫਲਾਂ ਕਰੀਏ ਫਲਾਂ। ਇਹ ਜਿਹੜੀ ਕਿਤਾਬ ਹੈ ਨਾ ਅਗਲੀ, ਇਹਦੇ ਤੇ ਸਾਡੀਆਂ ਹੱਡੀਆਂ ਹੀ ਸਾੜ ਕੇ ਰੱਖ ਦੇ। ਕੋਈ ਕੰਮ ਕਰਾਂ ਮਰਨ ਲੋ ਮੇਰਾ ਲੈ ਰੁਕੀ ਹੈ ਕਹਤਾ ਤੋ ਨਜ਼ਲਾ ਅਲੈਨਾ ਕਿਤਾਬਾਂ ਮੇਰਾ ਸਮਾ, ਕਿਤਾਬਾਂ ਅਲੈਨਾ ਨਾ ਕਰਾਓ ਕਿਤਾਬ ਹੀ ਲਿਆ ਜਿਸਨੂੰ ਅਸਾਂ ਆਪ ਬਹਿ ਕੇ ਪੜ੍ਹੀਏ ਤਿਲਾਵਤ ਕਰੀਏ। ਇਹ ਤੇਰੀ ਕਿਤਾਬ ਜਿਹੜਾ ਕੁਰਾਨ ਇਹਦੀ ਤਿਲਾਵਤ ਅਸੀਂ ਨਹੀਂ ਕਰ ਸਕਦੇ, ਇਹ ਸਾਨੂੰ ਤਿਲਾਵਤ ਕਰਨ ਜੋਗਾ ਰੱਖਿਆ ਹੀ ਨਹੀਂ। ਅੱਠ ਸਵਾਲ ਕੀਤੇ, ਕਿਤਨੇ? ਇਹਨਾਂ ਸਵਾਲਾਂ ਦੇ ਜਵਾਬ ਦੇਣ ਤੋਂ ਆਜਿਜ਼ ਆ ਗਿਆ ਕੌਣ? ਅੱਲਾ ਦਾ ਪੈਗੰਬਰ ਕਹਿੰਦਾ ਯਾ ਅੱਲਾ ਮੈਂ ਕੀ ਸ਼ਾਜ਼ੂਰ ਕਰ ਸਕਦੇ ਹਨ ਕਮਜ਼ੋਰ? ਅੱਲਾ ਫਰਮਾਇਆ ਤੇ ਫਿਰ ਦੇ ਜਵਾਬ ਮੇਰਾ ਮੁਹੰਮਦ ਸੱਲੱਲਾ ਅਲੈਹਿ ਵਸੱਲਮ ਕੋਲ ਫਰਮਾ ਦੇ ਜਵਾਬ। ਅਖੇ ਕੀ ਆਖਾਂ? ਅਖੇ ਜਵਾਬ ਦੇ ਕੇ ਆ ਸੁਭਾਨ ਰੱਬੀ ਹਲ ਕੁੰਤੁ ਇਲਾ ਬਸ਼ਰ ਰਸੂਲ।
ਜਦੋਂ ਅੱਲਾ ਹੀ ਕਮਜ਼ੋਰੀਆਂ ਤੂੰ ਪਾ ਕੇ ਇਹ ਸਾਰੇ ਕੰਮ ਅੱਲਾ ਹੀ ਕਰ ਸਕਦਾ ਹੈ, ਮੈਂ ਨਹੀਂ ਕਰ ਸਕਦਾ, ਮੈਂ ਕਮਜ਼ੋਰ ਹਾਂ। ਕਿਉਂ? ਮੈਂ ਹਾਂ ਵੀ ਬਸ਼ਰ, ਤੇ ਬਸ਼ਰ ਆਪਣੀ ਜ਼ਾਤ ਵਿੱਚ ਵੀ ਕਮਜ਼ੋਰ, ਤੇ ਮੈਂ ਹਾਂ ਵੀ ਰਸੂਲ, ਰਸੂਲ ਆਪਣੀ ਬਾਤ ਵਿੱਚ ਕਮਜ਼ੋਰ, ਬਸ਼ਰ ਜ਼ਾਤ ਵਿੱਚ ਕਮਜ਼ੋਰ, ਰਸੂਲ ਆਪਣੀ ਬਾਤ ਵਿੱਚ ਕਮਜ਼ੋਰ। ਲਿਹਾਜ਼ਾ ਕਮਜ਼ੋਰੀਆਂ ਦੇ ਅੰਦਰ ਨੇ, ਮੈਂ ਇਹਨਾਂ ਕਮਜ਼ੋਰੀਆਂ ਦੇ ਹੁੰਦਿਆਂ ਕੁਝ ਵੀ ਨਹੀਂ ਕਰ ਸਕਦਾ, ਨਾ ਉੱਤੇ ਅਸਮਾਨਾਂ ਤੇ ਜਾ ਸਕਦਾ, ਨਾ ਮੀਆਂ ਖੂਹ ਚਸ਼ਮੇ ਜਾਰੀ ਕਰ ਸਕਦਾ, ਨਾ ਸੇਵੀਆਂ ਪੁਲਾਵ ਪੱਕੇ ਉੱਪਰ ਨੂੰ ਖਵਾ ਸਕਦਾ, ਨਾ ਪਹਾੜ ਸੋਨੇ ਦੇ ਹਲਵੇ ਬਣਾ ਸਕਦਾ, ਕੁਝ ਵੀ ਨਹੀਂ ਕਰ ਸਕਦਾ ਜਿਹੜੇ ਕਰਦੇ। ਜਦੋਂ ਅੱਲਾ ਦਾ ਪੈਗੰਬਰ ਨੇ ਆਜ਼ੀ ਦਾ ਐਲਾਨ ਕੀਤਾ, ਮੁਸ਼ਰਕ ਆਪਣੀ ਥਾਂ ਤੇ ਰਹਿ ਗਏ। ਅੱਲਾ ਫਰਮਾਉਂਦਾ ਹੈ, ਹੋ ਮੇਰਾ ਪੈਗੰਬਰ, ਜਦੋਂ ਤੂੰ ਆਖਿਆ ਮੈਂ ਆਜ਼ੀ ਦਾ ਕਿ ਮੈਂ ਅਸਮਾਨ ਤੇ ਨਹੀਂ ਜਾ ਸਕਦਾ, ਹੁਣ ਮੇਰਾ ਦੋਰੀ ਕੰਮ ਪੈ ਜਾਂਦੀ ਹੈ, ਜੇ ਮੈਂ ਤੈਨੂੰ ਅਸਮਾਨਾਂ ਤੋਂ ਉੱਤੇ ਵੀ ਨਾ ਲੈ ਜਾਵਾਂ ਤਾਂ ਮੁਹੰਮਦ ਦਾ ਖੁਦਾ ਵੀ ਨਹੀਂ। اپنی کمزوری کا اعلان کیتا ہے۔ اللہ فرماتا ہے جدو دنیا نو پتہ لگ گیا کہ میرا محمد پاک واقعی کمزور ہے، ہن اگا محمد دی کمزوری نو پانی میں جلانا ہے اپنی شازوریاں نال، ہن اتھوں تک رہ جانا ہے محمد نو جتھے تک نہ کوئی فرشتہ جاوے تے نہ کوئی رسول جاوے۔